समान चक लिया ते चाह गुड़ वाला चाह गुड़ लिफाफे च बन्निया होया रोटियां बनिया हुई लाइक दिस कल्चर लाइक दिस टाइप ऑफ टी या मैं तो बहुत पसंद कर गया पर अपने खत्म होना जा रहे हैं ਦਿੱਤੀ ਆਪਾਂ ਕੌਲੇ ਚ ਕਿਉਂਕਿ ਇਹ ਟ੍ਰੈਡੀਸ਼ਨਲ ਭਾਂਡੇ ਆ ਸਾਡੇ ਕੌਲੇ ਲੀਸਾ ਯੂ ਆਲਸੋ ਵਾਂਟ ਟੂ ਇਨ ਕੌਲਾ ਜਿਹੜੇ ਇਹ ਖੇਤ ਆ ਨਾ ਸਾਡੇ ਮੈਨੂੰ ਸਭ ਤੋਂ ਸੋਹਣੇ ਲੱਗਦੇ ਆ ਨਿਆਈ ਵਾਲੇ ਖੇਤ ਆ ਇਹ ਤੇ ਇੱਕ ਤਾਂ ਇੱਥੋਂ ਪਿੰਡ ਦਿਖਦਾ ਨੇੜੇ ਆ ਤੇ ਦੂਸਰਾ ਪਤਾ ਨਹੀਂ ਕਿਉਂ ਆਪੋ ਆਪਣਾ ਨਜ਼ਰੀਆ ਹੁੰਦਾ ਤੇ ਆ ਸ਼ੂਗਰ ਕੇਨ ਗੰਨਾ ਲਾਇਆ ਗੰਨਾ ਵਿੱਚ ਪਾਉਣਾ ਆ ਕੇ ਉਹਦੇ ਵਿੱਚ ਬਾੜਨਾ ਹੈਗਾ ਤੇ ਹੁਣ ਅਸੀਂ ਜਾਂਦੇ ਆ ਆਲੂਆਂ ਦੇ ਖੇਤ ਦੇਖਣ ਸਾਡੇ ਇਹ ਬਾਈ ਖੇਤੀ ਪੱਤੀ ਦਿਖਾ ਰਹੇ ਆ ਨਾਲ ਘੁਮਾ ਰਹੇ ਆ ਵੀ ਕਿਵੇਂ ਦਾ ਲੱਗ ਰਿਹਾ ਇਹਨਾਂ ਨੂੰ ਪੰਜਾਬ ਤੇ ਬਾਕੀ ਕੱਲ ਨੂੰ ਟਰੈਕਟਰ ਦੀ ਰਾਈਡ ਦੇਣੀ ਆ ਤੇ ਇੱਕ ਰੇੜੇ ਦੀ ਬਲਦ ਰੇੜਾ ਹਨ ਰੇੜਾ ਹਾਂ ਕੱਖ ਕੁੱਖ ਕੱਲ ਨੂੰ ਵੱਢ ਕੇ ਲਿਆਉਣੇ ਕੁਛ ਕੁ ਕੰਮ बैलगाड़ी how is your experience of 2 days it's good It's very good. it's very good People are very hospitable and very nice. very nice Very beautiful, very diverse also. If like these lands, but also the village is very beautiful, very cozy. ਹਾਂ ਚਲੋ ਜਿਵੇਂ ਦਾ ਅਸੀਂ ਸੋਚਿਆ ਸੀ ਉਵੇਂ ਦੀ ਮਿਲ ਰਿਹਾ ਹੈਗਾ ਲੋਕ ਕਹਿੰਦੇ ਵਧੀਆ ਮਿਲ ਰਹੇ ਆ ਖੁਸ਼ ਦਿਲ ਮਿਲ ਰਹੇ ਆ ਤੇ ਆਲੇ ਦੁਆਲੇ ਦੇਖਣ ਨੂੰ ਸੋਹਣਾ ਲੱਗ ਰਿਹਾ ਹਜੇ ਤਾਂ 5 ਦਿਨ ਹੋਰ ਰਹਿਣਾ ਬਹੁਤ ਸਾਰਾ ਸੋਹਣਾ ਲੱਗੂਗਾ ओमकार बढ़िया लग रहा है ना अच्छा लग रहा है अच्छा लग रहा है बहुत खूबसूरत अभी तो आगे बहुत अच्छा दिखाएंगे हम ले भी साई ने ये आगे पोटैटो है दे so it is potatoes from 5 acres of land potatoes ਐਡਾ ਵੱਡਾ ਪਟਾ ਹੈਗਾ ਜਿਹੜਾ ਦੇਖ ਲਓ ਆਲੂਆਂ ਦਾ ਲਾਇਆ ਕਿੱਥੇ ਤੱਕ ਮੁੰਡਾ ਇੰਨਾ ਮਿਹਨਤੀ ਆ ਸਾਡਾ ਇਹ ਇੰਨੀ ਮਿਹਨਤ ਕਰਦਾ ਹੈਗਾ कितना टाइम लगा ये बना 10 कितना टाइम लग गया साई ने 120 दिन 120 दिन लगेंगे for like 4 months to बोने को कितना टाइम लगा 4 days 4 days yeah हाँ नहीं फिर हेल्पर की एक हेल्पर होते हैं ना साथ में कितने जाने सी हुए सही ना 3 जन 3 जनों ने इतना बना इसलिए मैंने ओमकारा इसलिए मैंने आपको क्या बोला था ये सक्सेसफुल फार्मर है और वेरी हार्ड वर्कर है ये सब इतना करता है अभी लीज को बताओ ये कितना हार्ड वर्क करता है people they planted all these potatoes in 4 days and 4 days in 4 days it's is it possible as well look is it possible or not please no I don't think from here to that side in 4 days ਸਾਈ ਨੇ ਮਾਣ ਨਹੀਂ ਹੁੰਦਾ ਤੈਨੂੰ ਆਪਾਂ ਦੇ ਹੁਣ ਤੂੰ ਵੀ ਕਿੰਨੀ ਮਿਹਨਤ ਕਰਦੇ ਯਾਰ ਤੈਨੂੰ ਦੇਖ ਕਹੀ ਜਾਂਦੇ ਆ ਵੀ ਇਹ ਪੋਸੀਬਲ ਨਹੀਂ what's your secret क्या ਕਾਲੀ ਨਾਗੜੀ ਆਲੂ ਵਧੀਆ ਹੋ ਗਏ ਯਾਰ ਸਜਨੇ ਤੇਰੇ ਹੈ ਵਧੀਆ ਹੋਏ ਆ ਇਹਨੇ ਬਈ ਦੂਜੇ ਸਾਲ ਬੀਜਿਆ ਐਤਕੀ ਆਲੂ ਤਾਂ ਸਜਨ ਦੂਜੇ ਸਾਲ ਬੀਜਿਆ ਤੇ ਸਫਲ ਫਾਰਮਰ ਨੇ ਇਹ ਲੋਕ ਕਹਿੰਦੇ ਐਂ ਕਹਿੰਦੇ ਸੀ ਵੀ ਇਹ ਨਵੇਂ ਮੁੰਡੇ ਆ ਗਏ ਨਵੀਂ ਖੇਤੀ ਕਰਨਗੇ ਤੇ ਸਫਲ ਕਰਕੇ ਦਿਖਾਇਆ ਇਹਨਾਂ ਨੇ ਪਿਛਲਾ ਸਾਲ ਤਾਂ ਕਰਕੇ ਐਤਕੀ ਫਿਰ ਲਾਏ ਆ ਐਤਕੀ ਵੀ ਰੰਗ ਭਾਗ ਲੱਗਣ ਇਹਨਾਂ ਨੂੰ उम्र पैदा करेगा 8-10 एक जे वाला एक प्लांट ਠੀਕ ਹੈ ਦੱਸ ਰਿਹਾ ਤੂੰ ਮੈਨੂੰ ਪਤਾ ਹੈ ਇਹ ਆਲੂ ਇਹੋ ਜਿਹਾ ਹੁੰਦਾ ਹੈਗਾ ਇਹ ਜੜ ਚੋਂ ਨੇ ਪੱਟ ਕੇ ਦਿਖਾਇਆ ਦੇਖ ਇਹ ਬੀਜ ਹੈਗਾ ਆ ਬੀ ਹੈਗਾ ਆ ਇਹ ਤੋਂ ਨਵਾਂ ਪੈਦਾ ਹੋ ਰਿਹਾ ਇਹ ਨਵੇਂ ਆਲੂ ਪੈਦਾ ਕਰ ਦੂਗਾ ਤੁਹਾਨੂੰ ਆਪਾਂ ਦੁਬਾਰੇ ਇੱਧਰ ਦਿਖਾ ਦਿੰਨੇ ਆ ਅੱਗੇ ਦਿਖਾਈ ਹੋਰ ਕੋਈ ਕਿਵੇਂ ਹੋਊਗਾ ਇਹ ਦੇਖੇ ਸਾਡੇ ਨਾਲ ਡੇ ਟੂਰ ਤੇ ਅੱਜ ਨਾਲ ਉਹ ਰਹਿ ਗਿਆ ਸਾਡਾ ਪਿੰਡ ਤਾਂਹੀਓ ਕਹਿੰਦਾ ਮੈਂ ਸਭ ਤੋਂ ਸੋਹਣੇ ਖੇਤ ਲੱਗਦੇ ਮੈਨੂੰ ਇਹ ਪਿੰਡ ਆ ਪੂਰੇ ਪਿੰਡ ਦੇ ਰਕਬੇ ਚੋਂ ਕਿਉਂ ਲੱਗਦੇ ਕਿਉਂਕਿ ਇੱਥੋਂ ਸਾਹਮਣੇ ਸਾਡਾ ਸਾਰਾ ਪਿੰਡ ਦਿਖਦਾ ਇੱਥੋਂ ਤਾਂ ਕਰਕੇ ਮੈਨੂੰ ਵਧੀਆ ਲੱਗਦੇ ਆ ਸਾਰੇ ਖੇਤ ਐਸਾ ਨਿਕਲਤਾ ਹੈ ਆਲੂ इसको बीज दो हाँ But it's not good that they come out already, right? इधर है क्या ज्यादा but this is a root right so it tends to come out and it tends to spread he also said that then there grows also like different sides like this side different sides चलो कित्थों पट के देखो ना ਐਤਕੀ ਤਾਂ ਅੰਗਰੇਜ਼ਾਂ ਨੇ ਲਾਤੇ ਆਲੂ ਤੇਰੇ ਖੇਤ 'ਚ ਦੇਖ ਬੀਜ ਤੇ ਹੈਂ ਸਹੀ ਨੇ ਇਹਦੇ ਵਾਲੇ ਆਲੂ ਯਾਦ ਰੱਖੀ ਵੱਧ ਨਾ ਨਿਕਲੇ ਹੁਣ ਅੱਡੀ ਪੱਟਾਂਗੇ ਉਹਨਾਂ ਨੂੰ ਲੈ ਵੀ ਪੱਟ ਆਲੂ ਮੁੰਡਿਆ ਕਿੱਥੋਂ ਹੈ ਨਾ ਇੱਥੋਂ ਵੱਧ ਨਿਕਲੂਗਾ ਯੈਸ
this one good farmer. good farmer ਤਿਆਰ ਹੋ ਰਿਹਾ ਇਹਨੂੰ ਪਛਾਣ ਹੈ ਬਈ ਕਿੱਥੋਂ ਕਿੰਨਾ ਆਲੂ ਤਿਆਰ ਹੋ ਰਿਹਾ ਹੈ Oh. Onion. No. no potatoes Potato babies. potato babies But they are brown. Red. Red, yeah. Yeah. ਸਾਈ ਨੇ ਇਹਨਾਂ ਨੂੰ ਦੱਸ ਇੱਕ ਡਾਇਮੰਡ ਪੋਟੈਟੋ ਵੀ ਹੁੰਦਾ ਹੈ, ਮੈਨੂੰ ਤੇਰੇ ਤੋਂ ਹੀ ਪਤਾ ਲੱਗਿਆ ਉਧਰ ਲੱਗਿਆ ਹੋਇਆ Diamond potato. one quality is diamond potato ਵਾਈਟ ਹੈਗਾ diamond potato white White potato. white potatoes This is red potato. ah yes red Oh, sweet potato. ਚਲੋ ਨਿਕਲੋ ਹੁਣ ਖੇਤ ਚੋਂ ਨਿਕਲੋ ਅਸੀਂ ਚੱਕੀ ਬਈ ਕਾਰ ਤੇ ਚੱਲੇ ਅਸੀਂ ਦੂਜੇ ਖੇਤ ਨੂੰ ਤੇ ਨਾਲ ਲੈਣਾ ਆਪਣੇ ਇੱਕ ਹੋਰ ਚਾਚੇ ਤਾਏ ਦੇ ਮੁੰਡੇ ਨੂੰ ਪਪਨ ਨੂੰ ਠੀਕ ਹੈ ਡੈਡੀ। ਤੇ ਉਹਨਾਂ ਦਾ ਇਧਰਲੇ ਬਾਹਰਲੇ ਪਾਸੇ ਘਰ ਹੈਗਾ ਬਾਹਰ ਤੇ ਇੱਧਰ ਹੀ ਖੇਤ ਜਾਣਾ ਤੇ ਦਿਖਾਉਣੇ ਆ ਸਾਨੂੰ ਚਾਹ ਅੱਜ ਖੇਤ ਹੀ ਬਣਾਉਣੀ ਹੈ ਖੇਤ ਹੀ ਪੀਣੀ ਹੈਗੀ ਪਤੀਲੀ ਵਾਲੀ ਬਣਾ ਕੇ। ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਵਾਹਿਗੁਰੂ ਜੀ ਕਾ ਖਾਲਸਾ ਹੋਈ ਫਤਿਹ ਪਤੀਲੀ ਪਪਨ ਪਤੀਲੀ ਕਿੱਥੇ ਆ ਪਤੀਲੀਆਂ ਰੱਖ ਲਈਆਂ ਜੀ ਖੇਤ ਚਾਹ ਬਣਾਉਣੀ ਹੈ ਚੰਗਾ ਜੀ ਚਾਹ ਘਰੇ ਨਹੀਂ ਪੀਣੀ ਖੇਤ ਹੀ ਪੀਣੀ ਹੈ ਨਾ ਉੱਥੇ ਖੇਤ ਜਾਵਾਂਗੇ ਹੈਲੋ ਪਾਪਾ Okay. ਆਂਟੀ ਹੈਲੋ ਪਾਪਾ ਠੀਕ ਹੋ? ਲੈ ਵੀ ਪਹੁੰਚ ਗਏ ਆਪਾਂ ਖੇਤ ਤੇ ਇੱਥੇ ਬਣਾਉਣੀ ਹੈ ਚਾਹ ਹੁਣ ਅਸੀਂ ਤਾਂ ਖੇਤ ਵਾਲੀ ਚਾਹ ਆਇਆ ਆਮ ਹੀ ਕਹਿੰਦੇ ਨੇ ਵੀ ਖੇਤ ਚਾਹ ਪੀਵਾਂਗੇ ਇਹ ਕਹਿੰਦੇ ਪਿਕਨਿਕ ਹੈ ਕਹਿੰਦੇ ਪਿਕਨਿਕ ਤੇ ਆਏ ਆ ਅੱਜ ਆਪਾਂ ਨਾਲ ਅੰਬ ਦੇ ਚਾਰ ਨਾਲ ਰੋਟੀ ਕਿੰਨੇ ਟਾਈਮ ਬਾਅਦ ਖਾਵਾਂਗੇ ਹਨਾ ਐ ਨਿਕਲਦਾ ਪਾਣੀ ਸਮਾਨ ਚੱਕ ਲਿਆ ਤੇ ਚਾਹ ਗੁੜ ਲਿਫਾਫੇ 'ਚ ਬੰਨਿਆ ਹੋਇਆ ਰੋਟੀਆਂ ਬੰਨੀਆਂ ਹੋਈਆਂ ਪਾਪਨ ਮੈਂ ਵੀ ਯਾਰ ਬਾਹਲੇ ਸਾਲਾਂ ਬਾਅਦ ਉਹ ਕਰੂੰਗਾ ਚਾਹ ਪੀਊਂਗਾ ਖੇਤ ਵਾਲੀ ਹੈ ਇਹ ਵੀ ਮੁੰਡਾ ਸਫਲ ਕਿਸਾਨ ਬਣਨ ਲੱਗ ਗਿਆ ਸਾਜਨੇ ਵਾਂਗੂ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਉਹਨੇ ਵੀ ਆਲੂ ਬੀਜੇ ਸੀ ਇਹਨੇ ਵੀ ਪਾਪਨ ਤੂੰ ਪਹਿਲੇ ਸਾਲ ਬੀਜਿਆ ਸਾਜਨੇ ਪਿੱਛੇ ਲੱਗ ਕੇ ਹੈ ਲੈ ਵੀ ਚਾਹ ਲਈ ਤੋੜਦੀਆਂ ਸੀ ਲੱਕੜਾਂ ਅਮਰੂਦ ਵੀ ਵਿੱਚ ਹੀ ਲਾ ਦੇ ਪਾਪਨ ਮੈਨੂੰ ਲੱਗਦਾ ਮੱਚੇ ਹੋਏ ਵੀ ਚੱਲ ਪੈਣਗੇ ਵਿੱਚ ਹੀ ਹੈ ਲਾ ਆ ਪੱਤੇ ਪੁੱਤੇ ਚੱਲ ਜਾਣਗੇ ਕੁਛ ਹੈ ਨਾ ਹੈ ਚਾਹ ਚ ਮਰੂਦਾਂ ਦਾ ਟੇਸਟ ਆਹੋ ਮਰੂਦਾਂ ਵਾਲੀ ਚਾਹ ਸਫਲ ਕਿਸਾਨ ਦੇ ਲੈ ਵੀ ਚੱਲ ਵੀ ਅੱਗ ਚੁੱਲ੍ਹੇ 'ਚ ਦੇਸੀ ਚੁੱਲ੍ਹੇ ਖੇਤਾਂ ਵਾਲਿਆਂ ਦੇ ਗੋ ਲੈ ਵੀ ਧਰ ਦਈਏ ਚਾਹ ਹਾਂਜੀ ਅਲੀਸਾ ਕਹਿੰਦੀ ਮੈਂ ਚਾਹ ਬਣਾਉਂਗੀ ਆ ਜਾ ਫਿਰ ਅਲੀਸਾ ਕਹਿੰਦੀ ਮੈਂ ਬਣਾਉਣੀ ਹੈ ਚਾਹ ਅਲੀਸਾ ਤਾਂ ਮੌਜ ਨਾਲ ਪਈ ਹੈਗੀ ਅਲੀਸਾ ਕਮ ਮੇਕ ਚਾਏ ਇਹ ਰੈਸਟ ਕਰਨ ਲੱਗੇ ਮੌਜ ਨਾਲ ਯੂ ਵਾਂਟ ਟੂ ਮੇਕ ਲਰਨ ਹਾਊ ਟੂ ਪੀਪਲ ਮੇਕ ਚਾਏ ਇਨ ਦੀ fields in the farms You know already how to make a chai, right? ਮੈਂ ਖੁਦ ਸਰਪ੍ਰਾਈਜ਼ ਹੋ ਗਈ ਅਲੀਸ ਕਹਿੰਦੀ ਮੈਨੂੰ ਚਾਹ ਬਣਾਉਣੀ ਆਉਂਦੀ ਮੈਂ ਕਿਹਾ ਹੈ ਅੱਛਾ ਲੈ ਵੀ ਅੱਜ ਪੀਣੀ ਆਪਾਂ ਚਾਹ ਅਲੀਸਾ ਦੇ ਹੱਥ ਦੀ ਅੱਗੇ ਦਲਜੀਤ ਤੋਂ ਹੀ ਸੁਣਦੇ ਨੇ ਅਲੀਸਾ ਉਹ ਕਹਿੰਦੇ ਹੁੰਦੇ ਸੀ ਹਾਂ ਪਲੇ ਸੌਂਗਸ ਅੱਜ ਚਾਹ ਪੀਵਾਂਗੇ ਆਪਣੀ ਸੱਸ ਨੂੰ ਬੜੀ ਪਿਆਰੀ ਹੈ ਜਿੱਧਰ ਵੇਂਦੀ ਉਧਰ ਹੀ ਧੂਆਂ ਹੋਇਆ ਸਮੋਕੀ ਪਿਆਰੀ ਹੈ how much you put the sugar in the tea not so much I think it's good to have not so much sugar. That's very healthy. health carefully hai na healthy hai yeah healthy lifestyle that's why no KFC no McDonald's that's why yesterday you don't go inside At least 50,000 people would change their mind. we will also ਆਪਾਂ ਨੂੰ ਵੀ ਨਹੀਂ ਜਾਣਾ ਚਾਹੀਦਾ ਆਪਾਂ ਵੀ ਗੁੰਨੂ ਮੰਗਾ ਅਸੀਂ ਵੀ ਨਾ ਕਦੇ ਕਦੇ ਮੈਕਡੀ ਚਲੇ ਜਾਂਦੇ ਆ ਜਾਂ ਖਾਣ ਫੋਟੋ ਭੇਜਦਾ ਰਹਿੰਦਾ ਹਾਂ ਇਹ ਕਹਿੰਦੇ ਵੀ ਜਾਣਾ ਨਹੀਂ ਚਾਹੀਦਾ these type of things also the product of the west yes but it's not good Own culture, please. yes ਨਾਈਸ ਥਾਟਸ ਆਈ ਐਪਰੀਸ਼ੀਏਟ ਇਟ you like this culture like this type of tea yeah ਮੈਂ ਤਾਂ ਬਹੁਤ ਪਸੰਦ ਕਰਦੀ ਹਾਂ ਪਰ ਆਪਣੇ ਖਤਮ ਹੁੰਦਾ ਜਾ ਰਹੇ ਨੇ ਸਹੀ ਹੈ ਚਾਹ ਬਣਾਓ ਜਦੀ ਚਾਹ ਮਿੰਟਾਂ ਚਾਹ ਉਬਲ ਗਈ ਦੁੱਧ ਪਾਓ ਫਿਰ ਲੈ ਵੀ ਚਾਹ ਆਪਣੀ ਬਣ ਗਈ ਤੇ ਓਮਕਾਰਾਂ ਨੂੰ ਦਿੱਤੀ ਆਪਾਂ ਕੌਲੇ 'ਚ ਕਿਉਂਕਿ ਇਹ ਟ੍ਰੈਡੀਸ਼ਨਲ ਭਾਂਡੇ ਆ ਸਾਡੇ ਕੌਲੇ ਲੀਸਾ ਯੂ ਆਲਸੋ ਵਾਂਟ ਟੂ ਇਨ ਕੌਲਾ ਇਨ ਦੀ ਪੰਜਾਬੀ ਵੀ ਕਾਲ ਇਟ ਕੌਲਾ
ਉਹ ਕੱਪ ਦੇ ਦਿੰਦੇ ਇਹਨੂੰ ਹਾਂ ਮੈਂ ਤਾਂ ਆਪ ਕਿਹਾ ਵੀ ਕੱਪ ਦੇ ਦਿਓ। ਹੈ ਕੱਪ 'ਚ ਦੇ ਦਿਓ ਲੀਸਾ ਉਹਨੂੰ ਉਹ 'ਚ ਪਸੰਦ ਆ ਉਹ 'ਚ ਪੀਣ ਦੇ ਉਹਨੂੰ ਪੀਣੀ ਨਹੀਂ ਨਾ ਹੁੰਦੀ ਇਸ ਹਾਂ ਸੋ ਆਪਾਂ ਐਵੇਂ ਇੱਕ ਇਹ ਗਰਮ ਹੁੰਦਾ ਨਾ ਕਰਨਾ ਫਿਰ। ਕਿੰਨੇ ਟਾਈਮ ਬਾਅਦ ਬਈ ਐ ਰੋਟੀ ਖਾ ਰਹੇ ਖੇਤ ਉਹ ਵਾਹ ਓਏ ਪਾਪਾ ਨੇ ਅੱਜ ਦਾ ਦਿਲ ਮੋਲਿਆ ਸੱਚੀ ਓਏ ਹੈ ਅੱਜ ਦਾ ਦਿਲ ਮੋਲਿਆ ਯਾਰ ਘਰ ਹੀ ਦੇਵੇ ਰੱਬ ਸੱਚੀ ਆ ਦੇਖ ਨਿੰਬੂ ਅੰਬ ਦਾ ਚਾਰ ਮਿਰਚ ਦਾ ਚਾਰ ਆਏ ਹਾਏ ਹਾਏ ਸਵੀਟ ਚੀਜ਼ਾਂ ਘੱਟ ਖਾਂਦੀਆਂ ਨਾ ਉਹ ਜਲੇਬੀ ਚਪਾਤੀ ਚਪਾਤੀ ਐਨ ਚਪਾਤੀ ਦਿਓ ਇੱਕ ਪਿਕਲ ਚਪਾਤੀ ਵਿਦ ਪਿਕਲ ਪਾਪਾ ਨੇ ਸੱਚੀ ਨਜ਼ਾਰਾ ਆ ਜਾਊਗਾ ਮਿਰਚ ਰੱਖ ਦੇ ਮੈਨੂੰ ਮੈਂ ਮਿਰਚ ਨਾਲ ਖਾਊਂਗਾ ਇਹ ਦੇਖ ਇਹ ਪਿਆਰ ਹੈ ਭਰਾਵਾਂ ਦਾ ਸਾਰੀਆਂ ਚੀਜ਼ਾਂ ਤਮੰਨਾਵਾਂ ਪੂਰੀਆਂ ਕਰਦੇ ਨੇ ਇਹ ਆ ਗਿਆ ਜੀ ਨਵਾਂ ਮੁੰਡਾ ਸਾਡਾ ਕਰਮੀ ਪਾਪਨ ਦਾ ਬ੍ਰਦਰ ਹੈ ਰੋਟੀ ਹੋਰ ਲੈ ਲਓ ਪਈਆ ਵਾਓ ਇਸੇ ਪਿਆਰ ਲਾਲ ਹੋ ਗਈ ਉਹ ਜਮਾ ਹਨਾ ਮਿਰਚ ਖਵਾ ਕੇ ਲਾ ਲੋਗੀ ਮੰਮੀ ਵੀ ਇੰਗ ਕਰ ਰਿਹਾ ਮੰਮੀ ਲਾਲ ਹੋ ਜਾਂਦੀ ਨੇ That is why I didn't eat it at the first place. It's a traditional style of Punjabi farmers which use experience. Yeah. So for lunch they also eat pickles with chapati. ਯਾ ਯਾ ਇਹ ਪਿੰਡਾਂ ਦਾ ਉਹ ਹੈ ਦਿਸ ਇਜ਼ Picnic. ਵਿਲੇਜ ਲਾਈਫ it's a picnic like daily picnic ਲੈ ਵੀ ਹੁਣ ਇਹ ਕਹਿੰਦੇ ਅਮਰੂਦ ਵੀ ਖਾਣੇ ਆ ਇਧਰ ਮਿਲ ਗਿਆ ਆਪਾਂ ਨੂੰ ਬਿੰਦਰ ਬਾਈ ਆਪਣੇ ਪਿੰਡ ਤੋਂ ਤੇ ਇਹ ਕਹਿੰਦੇ ਅਮਰੂਦ ਵੀ ਖਵਾ ਦਿੰਨੇ ਆ ਇਹ ਜਾਮਨ ਇਹ ਜਾਮਨ ਹੈ next one you see Yeah, wow. lot of Lots of wow. you can pluck by your hands Like the green one or the yellow one? yeah this one Never seen this. And it's super ripe. Yeah. Oh, you can just break them open. This is not. this is not No, prepared This is not. अभी इसको तो टाइम लग जाएगा. हाँ ये अच्छा है पका हुआ ये खराब हो गया हाँ सही है it's fresh take it 2-3 pieces to make a juice at home we give you mixed juice amlas guavas sugarcane this one is green see this one thank you and it's a nice day with you and now we are going okay ਤੁਸੀਂ ਤਾਂ ਪੰਜਾਬੀ ਬੋਲ ਲਓ ਕਿਉਂ ਫੁਕਰੀਆ ਮਾਰ आपके साथ ही हैं हम तो ਲੈ ਬਈ ਇਹਨਾਂ ਦਾ ਅੰਦਰੋਂ ਦਿਖਾ ਦੀ ਰਸੋਈ ਤਾਂ ਦਿਖਾ ਦੇ ਤੇਰੀ ਮੜੀ ਜੀ ਰਸੋਈ ਕਿਹੀ ਜੀ ਹੈ ਆਹ ਦੇਖੋ ਇਹ ਰਸੋਈ ਇਹੀ ਜੀ ਰਸੋਈ ਹੈ ਇਹਨਾਂ ਦੀ ਖੇਤ ਵਾਲਿਆਂ ਦੀ ਲੈ ਹੁਣ ਚੱਲੇ ਆ ਅਸੀਂ ਘਰ ਨੂੰ ਭਾਂਡੇ ਮੈਂ ਹੀ ਮਾਂਜਿਆ ਮੈਨੂੰ ਕਹਿੰਦੇ ਮਾਂਜਾ ਤਾਂ ਮਾਂਜਦਾ ਨੌਰਾ ਹੋ ਆ ਵੀ ਮੈਂ ਬਣਾਈ ਇਹਨਾਂ ਨੇ ਚੰਗਾ ਓਏ ਬਟ ਹਾਂ ਇਟਸ ਅ ਡਿਫਰੈਂਟ ਟਾਈਪ ਆਫ ਯੂ ਕੈਨ ਈਟ ਇਟ ਹੁਣ ਨਹੀਂ ਰਿਪਨ ਉਹ ਐਸਿਡਿਟੀ ਕਰਨੀ ਹੈ ਯਾਰ ਨਹੀਂ ਨੋ ਲੀਸਾ ਨਾ ਗੋਟ ਐਸਿਡਿਟੀ ਇਫ ਯੂ ਉਹ ਕੁਝ ਨਹੀਂ ਹੁੰਦਾ ਛਿੱਲ ਕੇ ਖਾ ਲੈਣ ਦੇ ਲੈ ਬਈ ਸ਼ਲਗਮ ਪੱਟ ਲੇ ਤੇ ਹੁਣ ਖਾਣੀ ਹੈ ਸ਼ਲਗਮਾਂ ਦੀ ਸਬਜ਼ੀ ਤੇ ਸ਼ਾਮ ਨੂੰ ਅੱਜ ਸਾਗ ਤੇ ਮੱਕੀ ਦੀ ਰੋਟੀ ਹੈ ਕੱਲ ਨੂੰ ਤੇ ਆਉਣ ਵਾਲੇ ਜਿਹੜੇ ਵਲੌਗ ਹੋਣਗੇ ਬਾਕੀ ਉਹ 'ਚ ਤੁਹਾਨੂੰ ਦਿਖਾਉਂਦੇ ਰਹਾਂਗੇ ਜਿਵੇਂ ਅੱਜ ਤੁਹਾਨੂੰ ਕੁਝ ਦਿਖਾਇਆ ਹੈਗਾ ਏਰੀਆ ਤੇ ਇਹਨਾਂ ਨੂੰ ਸਾਰਾ ਘੁਮਾਇਆ ਹੈਗਾ ਨਾਲ ਤੁਹਾਨੂੰ ਦਿਖਾਇਆ ਤੇ ਇਹਨਾਂ ਨੂੰ ਘੁਮਾਉਂਦੇ ਰਵਾਂਗੇ ਹੁਣ 5 ਦਿਨ ਆਪਣੇ ਕੋਲ ਹੀ ਨੇ ਅਜੇ ਪਿੰਡ ਦੇ ਜਿਹੜੇ ਹੋਰ ਚਾਹਵਾਨ ਨੇ ਜਾਂ ਆਲੇ ਦੁਆਲੇ ਦੇ ਹੋਰ ਚਾਹਵਾਨ ਨੇ ਉਹ ਦੱਸ ਸਕਦੇ ਨੇ ਤੇ ਉੱਥੇ ਲੈ ਕੇ ਆ ਸਕਦੇ ਆ ਅਸੀਂ ਇਹਨਾਂ ਨੂੰ ਘੁਮਾ ਸਕਦੇ ਆ ਸਾਰਾ ਕੰਮ ਨਾਲ उधर ले जाओ. ਪਾਪਾ ਨੇ ਹੈਲਥ ਅਵੇਅਰ ਨੇ ਪਾਪਾ ਨੇ ਇਹ ਚ ਪਾਈ ਜਾਂਦਾ ਸੀ ਸਲਗਮ ਕਹਿੰਦਾ ਇਹ ਚ ਲੈ ਜਾਓ ਇਹ ਪੈਸਟੀਸਾਈਡ ਡਬਲ ਲਿਆ ਹੁੰਦਾ ਯਾਰ ਇਹ ਵਿੱਚ ਓ ਯਾਰ ਨਾ ਪਾ ਇਹ ਚ ਜਦੋਂ ਤੈਨੂੰ ਕਹਿਤਾ ਇਹਨੂੰ ਕਹ ਇੱਕ ਵਿੱਚ ਹੋਰ ਵੀ ਹੁੰਦਾ ਯਾਰ ਇਹਦੇ ਜਦੋਂ ਤੈਨੂੰ ਜਵਾਬ ਦੇਤਾ ਨਾ ਪਾਏ ਨੇ ਸਬਜ਼ੀ ਨਹੀਂ ਖਾਣੀ ਤੁਸੀਂ ਆਪਣਾ ਖੇਤਾਂ ਦਾ ਕੀ ਤਾਂ ਰੇਹ ਖਾਣੀ ਗਿੱਜੇ ਹੋਏ ਹੋ ਰੇਹ ਖਾਈ ਜਾਂਦੇ ਹੋ ਤੁਸੀਂ ਸਾਰਾ ਦਿਨ ਹੱਲ ਕੀ ਗੱਡੀ 'ਚ ਸਿੱਟ ਦਾਂਗੇ ਐਂ ਲੈ ਜਾਾਂਗੇ ਅਸੀਂ ਸਾਨੂੰ ਨਾ ਝੋਲਾ ਨਹੀਂ ਮਿਲ ਰਿਹਾ ਤੇ ਪਿੰਡਾਂ ਵਾਲਿਆਂ ਦੇ ਖੇਤਾਂ ਵਾਲਿਆਂ ਦੇ ਦੇਸੀ ਜੁਗਾੜ ਹੁੰਦੇ ਨੇ ਹੁਣ ਇਹ ਕਹਿੰਦਾ ਵੀ ਮੈਂ ਝੋਲਾ ਬਣਾ ਕੇ ਦੇਵਾਂਗਾ ਕਿਵੇਂ ਬਣਾਊਗਾ ਝੋਲਾ ਇਹ ਪਜਾਮਾ ਪਾਟਿਆ ਪਿਆ ਇਹ ਪਜਾਮਾ ਇੱਥੇ ਰੱਖਿਆ ਕਿਉਂ ਹੋਇਆ Do you like this style?
Nothing. Has been there. It's good. Very good. ਪਜਾਮੇ ਦਾ ਕੁਝ ਨਹੀਂ ਹੁੰਦਾ, ਧੋ ਕੇ ਬਣਾ ਲਾਂਗੇ ਯਾਰ ਸਬਜ਼ੀ। ਆ ਕੀ ਹੁੰਦਾ ਹੈਗਾ। ਲੈ ਵੀ ਆਪਾਂ ਅੱਜ ਦਾ ਵਲੌਗ ਵੀ ਇੱਥੇ ਕਰਦੇ ਹਾਂ ਸਮਾਪਤ, ਤੇ ਹੁਣ ਜਾਣ ਲੱਗੇ ਅਸੀਂ ਘਰੇ ਸਬਜ਼ੀ ਸੁਬਜ਼ੀ ਬਣਾਉਣੀ ਹੈ ਤੇ ਬਾਕੀ ਕੱਲ ਨੂੰ ਪਾਪਾ ਨੇ ਟਰੈਕਟਰ ਚਲਾਉਣਾ ਹੁਣ, ਠੀਕ ਹੈ। ਤੇ ਨਵੇਂ ਵਲੌਗ 'ਚ ਹੁਣ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਓਕੇ ਓਮਕਾਰਾ, ਇਹ ਸੀ ਬਈ ਆਪਣਾ ਅੱਜ ਦਾ ਵਲੌਗ, ਤੇ ਨਵੇਂ ਵਲੌਗ 'ਚ ਮਿਲਾਂਗੇ ਹੁਣ ਨਵੀਂ ਵੀਡੀਓ ਦੇ ਨਾਲ। ਕੱਲ ਨੂੰ ਟਰੈਕਟਰ ਚਲਾਉਣਾ, ਖੇਤ ਬਲਦ ਰੇੜੇ ਤੇ ਜਾਣਾ, ਤੇ ਮੱਝਾਂ ਧਾਰ ਚੋਣੀ ਹੈਗੀ ਮੱਝ ਦੀ, ਤੇ ਕੱਖ ਕੁੱਖ ਜਿਹੜਾ ਮਤਲਬ ਵੱਢ ਕੇ ਲਿਆਉਣੇ ਆ ਕੱਲ ਨੂੰ। ਤੇ ਕੱਲ ਨੂੰ ਸਾਰਾ ਪਸ਼ੂਆਂ ਨਾਲ ਸੰਬੰਧਿਤ ਦਿਖਾਵਾਂਗੇ, ਤੇ ਇੱਕ ਦਿਨ ਪਿੰਡ ਦਾ ਟੂਰ ਕਰਾਉਣਾ। ਵਲੌਗ ਹੁਣ ਤੁਹਾਡੇ ਤੱਕ ਆਉਂਦੇ ਰਹਿਣਗੇ, ਸਾਰਾ ਇਹਨਾਂ ਨੂੰ ਘਮਾਉਣਾ ਹੈਗਾ ਬਹੁਤ ਜ਼ਿਆਦਾ, ਕਿਉਂਕਿ ਜਿਵੇਂ ਜਿਵੇਂ ਦੱਸੀ ਜਾਂਦੇ ਆ। ਇੱਕ ਕਹਿੰਦੇ ਵੀ ਘਲਾੜੇ ਤੇ ਜਾਣਾ, ਗੁੜ ਬਣਦਾ ਦੇਖਣਾ, ਵੀ ਗੁੜ ਕਿਵੇਂ ਬਣਦਾ ਹੈਗਾ ਤੁਹਾਡੇ, ਹੈ ਨਾ। ਸਾਰੀਆਂ ਚੀਜ਼ਾਂ ਜਿੰਨੀਆਂ ਪੰਜਾਬ ਨਾਲ, ਪੰਜਾਬ ਦੀਆਂ ਜੜ੍ਹਾਂ ਨਾਲ ਜੁੜੀਆਂ ਹੋਈਆਂ ਨੇ ਉਹ ਸਾਰੀਆਂ, ਤੇ ਤੁਹਾਨੂੰ ਵੀ ਨਾਲ ਨਾਲ ਦਿਖਾਉਂਦੇ ਰਵਾਂਗੇ। ਸੋ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ।